पंथक टैस्ट के अकाली दल होया पास। हरजिंदर सिंह धामी लगातार चौथी बार बने SGPC के प्रधान। विरोधी गुट की उम्मीदवार बीबी जगीर कौर ने 74 वोटों के नाल हराया। जित तो बाद बोले धामी, क्या पंथ विरोधी ताकतों की हुई हार? वड्डे फर्क नाल हार तो बाद फुटिया बीबी जगीर कौर का गुस्सा। बोले कौम तो जागी पर मैंबरां दीआं मर चुकियां ने ज़मीरां। अकाली दल का पलटवार, क्या SGPC मैंबरां बारे अजिही बयानबाजी तो बीबी जगीर कौर करन गुरेज़। राजा वड़िंग ने जथेदार तो मंगी माफ़ी। श्री अकाल तख्त साहब को भेजी चिट्ठी के विच लिखिया, मेरे वालों की टिप्पणी किसी सियासी पार्टी लई सी, ना कि सिंह साहबाना लई। गवर्नर नूं मिलिया आम आदमी पार्टी का वफद। गवर्नर नूं कीती अपील, क्या केंद्र दे नाल गल करके तेज़ करवाई जाए लिफ्टिंग की प्रक्रिया। हाईकोर्ट ने लॉरेंस के इंटरव्यू मामले के DGP नूं कीता सवाल, पुछया किस आधार से। DGP ने कहा कि पंजाब दे विच नहीं हुई इंटरव्यू। प्रबोध कुमार की अगवाई दे विच मुड़ बनाई SIT, क्या कोर्ट नूं दसो इंटरव्यू करवाउण दा की सी मकसद। मानसा च एक पेट्रोल पंप के बाहर बंबनुमा चीज के नाल होया धमाका। CCTV दे विच कैद हुई तस्वीरां। सूत्रां दे हवाले तो खबर, पंप मालक नूं विदेशी नंबर तो 5 करोड़ की रंगदारी दे लई मिल रही सी धमकियां। मोगा च घर दे विच इकली रहिंदी महिला दे नाल लुट। नकाबपोश लुटेरे ने घर दे विच दाखल होकर हथों पाई तो बाद खिचियां कन्नां दीआं वालियां। पुलिस जांच दे विच गुआंढ दे विच रहिंदे रिश्तेदार का बेटा निकलिया लुटेरा, नशे दा आदी मुलजम। सत श्री अकाल, तुसीं वेख रहे हो न्यूज़ 18 पंजाब। मैं परमिंदर सिंह तेजा, सारे दर्शकों का स्वागत है सत वालियां खबरों के। सब तो पहला गल करांगे सिखां दी सिरमौर संस्था श्रोमणी गुरद्वारा प्रबंधक कमेटी की। SGPC प्रधानगी नूं लैके जनरल इजलास दे विच मीटिंग हुई। 107 वोटां लैके हरजिंदर सिंह धामी लगातार चौथी बार कमेटी के प्रधान बने ने, जबकि अकाली दल सुधार लहर के उम्मीदवार बीबी जगीर कौर को 33 वोटां ही हासिल हुई, हार का सामना करना पिया। सियासी संकट च घिरे अकाली दल ने पंथक टैस्ट पास कर लिया। SGPC प्रधान दे औहदे ते पार्टी ने हरजिंदर सिंह धामी ते मुड़ भरोसा जताया, जिस ते ओह पूरी तरह खरे उतरे ते लगातार चौथी वार श्रोमणी कमेटी दे प्रधान बन गए। श्री अकाल तख्त साहिब दे तेजा सिंह समुंदरी हाल च चोण प्रक्रिया पूरी हुई, जिस च हरजिंदर सिंह धामी ने 107 वोटां नाल जित दर्ज की। उन्हां दा मुकाबला अकाली दल सुधार लहर दे आगू बीबी जगीर कौर नाल सी, जिन्हां नूं 33 वोटां नाल ही सबर करना पिया ते धामी 74 वोटां दे फर्क नाल जेतू रहे। चोण च कुल 142 वोटां पईआं, जदके 2 वोटां कैंसल हो गईआं। उधर इस शानदार जित तों बाद धामी ने भाजपा ते RSS दे तिखे शब्द वार कीते। ਤੁਹਾਨੂੰ ਉਹਨਾਂ ਤਾਕਤਾਂ ਨੂੰ ਜਿਨ੍ਹਾਂ ਨੂੰ ਤੁਸੀਂ ਭਾਜ ਦਿੱਤੀ ਅੱਜ, ਜਿਨ੍ਹਾਂ ਨੂੰ ਤੁਸੀਂ ਸਾਰਿਆਂ ਨੂੰ ਅੱਜ ਦੱਸਿਆ ਕਿ ਇੱਥੇ ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਮੁਲਕ ਦੀ ਸਰਕਾਰ ਹੋਵੇ, ਤੇ ਚਾਹੇ ਕਾਂਗਰਸ ਪਾਰਟੀ ਹੋਵੇ, ਚਾਹੇ RSS ਹੋਵੇ, ਸਿੱਖ ਜੇ ਪੈਰਾਂ ਥੱਲੇ ਜਦੋਂ ਸੇਕ ਵੱਲਦਾ ਇਹ ਉਬਲਦਾ ਤੇ ਉਬਲਦਾ ਵੀ ਠੰਡਾ ਰਹਿ ਕੇ ਆ। ਸ਼੍ਰੋਮਣੀ ਕਮੇਟੀ 'ਚ ਹੋਈ ਜਿੱਤ ਨਾਲ ਅਕਾਲੀ ਦਲ ਬਾਗੋ ਬਾਗ ਹੋਇਆ। ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ ਇਸ ਨੂੰ ਪੰਥ ਦੀ ਜਿੱਤ ਦੱਸਿਆ। ਧਾਮੀ ਨੂੰ ਜਿਤਾਉਣ ਲਈ ਕਮੇਟੀ ਮੈਂਬਰਾਂ ਦਾ ਵੀ ਉਹਨਾਂ ਧੰਨਵਾਦ ਕੀਤਾ ਤੇ ਨਾਲ ਹੀ ਵਿਰੋਧੀ ਧਿਰ ਨੂੰ ਮਿਲ ਕੇ ਕੰਮ ਕਰਨ ਦਾ ਸੁਨੇਹਾ ਵੀ ਦਿੱਤਾ। ਰਲ ਕੇ ਜ਼ਿਕਰ ਕਰੋ, ਮੈਂ ਕੱਲ੍ਹ ਵੀ ਕਿਹਾ ਸੀ ਕਿ ਸਰਬਸੰਮਤੀ ਨਾਲ ਚੋਣ ਕਰੋ ਤੇ ਗੁਰੂ ਦੀ ਕਿਰਪਾ ਨਾਲ ਆਪੇ ਹੀ ਏਕਤਾ ਹੋ ਜਾਣੀ ਹੈ, ਤੇ ਅੱਜ ਵੀ ਤੁਸੀਂ ਸੁਬਾਹ ਮੈਂ ਜਦੋਂ ਕਿਹਾ ਕਿ ਗੁਰੂ ਕਿਰਪਾ ਕਰੇਗਾ ਜਿੱਤ ਹੋਏਗੀ ਤਾਂ ਮੈਂ ਨਾਂ ਨਹੀਂ ਲੈਂਦਾ, ਤਾਂ ਉਹਨਾਂ ਨੇ ਕਿਹਾ ਕਿ ਝੂਠ ਬੋਲਦੇ ਆ, ਹੁਣ ਤੁਸੀਂ ਦੇਖ ਲਓ ਭਾਈ। ਜਿੱਤ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਮੁੜ ਤੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਨੇ ਤੇ ਉਹਨਾਂ ਦੀ ਨਵੀਂ ਟੀਮ ਦਾ ਵੀ ਗਠਨ ਹੋ ਗਿਆ, ਜਿਸ 'ਚ ਸ਼ੇਰ ਸਿੰਘ ਮੰਡਵਾਲਾ ਨੂੰ ਜਨਰਲ ਸਕੱਤਰ ਬਣਾਇਆ ਗਿਆ, ਰਘੂਜੀਤ ਸਿੰਘ ਵਿਰਕ ਨੂੰ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਮਿਲਿਆ ਤੇ ਬਲਦੇਵ ਸਿੰਘ ਕਲਿਆਣ ਨੂੰ ਜੂਨੀਅਰ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ। ਨਵੀਂ ਟੀਮ ਬਣਨ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਨੇ ਇਜਲਾਸ 'ਚ 10 ਮਤੇ ਵੀ ਪਾਸ ਕਰ ਦਿੱਤੇ, ਜਿਨ੍ਹਾਂ 'ਚੋਂ ਕੁਝ ਮਤੇ ਤੁਹਾਨੂੰ ਦੱਸ ਦਿੰਦੇ ਹਾਂ। ਕੌਮ ਦੀ ਚੜ੍ਹਦੀ ਕਲਾ ਲਈ ਦੁਸ਼ਮਣ ਤਾਕਤਾਂ ਦਾ ਡਟ ਕੇ ਸਾਹਮਣਾ ਹੋਵੇਗਾ। ਬੇਅਦਬੀ ਮਾਮਲੇ, ਰਾਮ ਰਹੀਮ, ਹਨੀਪ੍ਰੀਤ ਅਤੇ ਪ੍ਰਦੀਪ ਕਲੇਰ ਤੇ ਹੋਰ ਮੁਲਜ਼ਮ ਗ੍ਰਿਫਤਾਰ ਹੋਣ, ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਪਾਬੰਦੀ ਲਾਈ ਜਾਵੇ, ਸੋਸ਼ਲ ਮੀਡੀਆ ਤੇ ਸਿੱਖਾਂ ਤੇ ਹੁੰਦੇ ਹਮਲਿਆਂ ਤੇ ਭਾਰਤ ਸਰਕਾਰ ਰੋਕ ਲਾਏ, ਸਿੱਖਾਂ 'ਚ ਸੁਰੱਖਿਆ ਭਾਵਨਾ ਪੈਦਾ ਕਰਨ ਲਈ ਯਤਨ ਹੋਣ ਅਤੇ ਨਸ਼ਿਆਂ ਨੂੰ ਰੋਕਣ ਲਈ ਢੁੱਕਵੇਂ ਕਦਮ ਚੁੱਕੇ ਜਾਣ।
ਹੁਣ ਜ਼ਿਕਰ 2022 ਅਤੇ 2023 ਦੇ ਨਤੀਜਿਆਂ ਦਾ ਵੀ ਕਰ ਲੈਨੇ ਆ। 2022 ਚ 104 ਵੋਟਾਂ ਹਾਸਲ ਕਰਕੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਸਨ, ਜਦਕਿ ਉਸ ਵੇਲੇ ਬੀਬੀ ਜਗੀਰ ਕੌਰ ਨੂੰ 42 ਵੋਟਾਂ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸੇ ਤਰ੍ਹਾਂ ਪਿਛਲੇ 2023 ਚ ਧਾਮੀ ਨੂੰ 118 ਵੋਟਾਂ ਪਈਆਂ, ਜਦਕਿ ਵਿਰੋਧੀ ਧਿਰ ਦੇ ਆਗੂ ਬਲਬੀਰ ਸਿੰਘ ਘੁੰਨਸ ਨੂੰ 17 ਵੋਟਾਂ ਪਈਆਂ ਸਨ। ਜ਼ਿਕਰਯੋਗ ਹੈ ਕਿ SGPC ਦੀ ਚੋਣ ਚ ਅਕਾਲੀ ਦਲ ਨੂੰ ਮਿਲੀ ਜਿੱਤ ਕਾਫੀ ਅਹਿਮ ਮੰਨੀ ਜਾ ਰਹੀ ਹੈ। ਭਾਵੇਂ ਅਕਾਲੀ ਦਲ ਸੂਬੇ ਦੀਆਂ 4 ਜ਼ਿਮਨੀ ਚੋਣਾਂ ਲੜਨ ਤੋਂ ਪਿੱਛੇ ਹਟ ਗਿਆ, ਪਰ ਪਾਰਟੀ ਨੇ ਸ਼੍ਰੋਮਣੀ ਕਮੇਟੀ ਦੇ ਰੂਪ 'ਚ ਹੋਇਆ ਆਪਣਾ ਪੰਥਕ ਟੈਸਟ ਜ਼ਰੂਰ ਪਾਸ ਕਰ ਲਿਆ। ਅੰਮ੍ਰਿਤਸਰ ਤੋਂ ਰਾਜੀਵ ਅਤੇ ਅਮਿਤ ਸ਼ਰਮਾ ਦੀ ਰਿਪੋਰਟ, ਨਿਊਜ਼18। ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਚੋਣ ਤੋਂ ਬਾਅਦ ਬੀਬੀ ਜਗੀਰ ਕੌਰ ਅਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆਮੋ ਸਾਹਮਣੇ ਹੋ ਗਏ ਨੇ। ਜਗੀਰ ਕੌਰ ਨੇ ਕਮੇਟੀ ਮੈਂਬਰਾਂ ਦੀ ਜ਼ਮੀਰ ਮਰਨ ਦੀ ਗੱਲ ਆਖੀ, ਜਿਸ 'ਤੇ ਹਰਜਿੰਦਰ ਸਿੰਘ ਧਾਮੀ ਨੇ ਤਿੱਖਾ ਵਾਰ ਵੀ ਕੀਤਾ। ਹਰਜਿੰਦਰ ਸਿੰਘ ਧਾਮੀ ਦੇ ਹੱਕ ਦੇ ਵਿੱਚ ਸ਼੍ਰੋਮਣੀ ਕਮੇਟੀ ਚੋਣਾਂ ਦੇ ਨਤੀਜੇ ਆਏ ਤਾਂ ਮੁੱਦਾ ਜ਼ਮੀਰ ਦਾ ਬਣ ਗਿਆ। ਚੋਣਾਂ ਤੋਂ ਪਹਿਲਾਂ ਆਪਣੀ ਜਿੱਤ ਦਾ ਦਾਅਵਾ ਕਰਨ ਵਾਲੇ ਬੀਬੀ ਜਗੀਰ ਕੌਰ ਦੀ ਹਾਰ ਹੋਈ। ਵੱਡੇ ਫਰਕ ਦੇ ਨਾਲ ਹਾਰ ਤੋਂ ਬਾਅਦ ਉਹ ਮੀਡੀਆ ਦੇ ਮੁਖਾਤਿਬ ਹੋਏ ਤੇ ਕਿਹਾ ਕਿ ਕੌਮ ਤਾਂ ਜਾਗ ਚੁੱਕੀ ਹੈ, ਪਰ ਕਈ ਸਾਲਾਂ ਤੋਂ ਕਮੇਟੀ ਦੇ ਵਿੱਚ ਬੈਠੇ ਮੈਂਬਰਾਂ ਦੀ ਜ਼ਮੀਰ ਮਰ ਚੁੱਕੀ ਹੈ, ਜਿਸ ਦਾ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਗੰਭੀਰ ਨੋਟਿਸ ਲਿਆ ਤੇ ਤਿੱਖਾ ਸ਼ਬਦੀ ਵਾਰ ਕਰਦਿਆਂ ਕਿਹਾ ਕਿ ਪੰਥ ਵਿਰੋਧੀ ਸਿਧਾਂਤਾਂ ਦੇ ਨਾਲ ਖੜਨ ਵਾਲੇ ਹੁਣ ਸਾਨੂੰ ਜ਼ਮੀਰਾਂ ਦੱਸਣਗੇ। ਅੱਜ ਦੇ ਰਿਜ਼ਲਟ ਕੀ ਕਹੀਏ, ਮੈਂ ਸਮਝਦੀ ਹਾਂ ਕਿ ਕੌਮ ਤੇ ਜਾਗ ਪਈ ਹੈ, ਲੇਕਿਨ ਜਿਹੜੇ ਅੰਦਰ 13-13, 14-14 ਸਾਲ ਦੇ ਧਾਨ ਖਾ ਰਹੀ ਹੈ ਨਾ, ਉਹਨਾਂ ਦੀ ਜ਼ਮੀਰਾਂ ਮਰ ਚੁੱਕੀਆਂ। ਬਸ ਮੈਂ ਕਹਿੰਦਾ ਫਿਰ ਮੈਂਬਰਾਂ ਨੂੰ ਸੋਚਣਾ ਚਾਹੀਦਾ, ਇਹ ਆਪ ਬੀਬੀ ਜਿਹੜੀ ਇਹਦੀ ਇਹਦੀ ਜ਼ਮੀਰ ਕੀ ਆ? ਜੇ ਆਪ ਜਿੱਤ ਜਾਂਦੀ ਫਿਰ ਇਹ ਜ਼ਮੀਰ ਮੈਂਬਰਾਂ ਦੀ ਜਾਗਦੀ ਸੀ? ਆਹ ਖਾਲਸਾ ਪੰਥ ਖੜਾ ਮੈਂ ਕਿਉਂਕਿ ਇੱਦਾਂ ਹੁਣ ਕਹਿਣਾ ਨਹੀਂ ਸੀ ਚਾਹੁੰਦਾ, ਬੜੀਆਂ 5-6 ਗੱਲਾਂ ਲਿਖ ਕੇ ਅਕਾਲ ਤਖ਼ਤ ਦੇ ਵੀ ਦਿੱਤੀਆਂ, ਮੈਂ ਕੱਲੀ ਕੱਲੀ ਗੱਲ ਦਾ ਜਵਾਬ ਵੀ ਦਊਂਗਾ ਕਿ ਇਹ ਸਰਕਾਰ ਆ ਬਈ, ਆਪਾਂ ਸਰਕਾਰ ਦੇ ਤੌਰ ਤੇ ਬੜੇ ਬੜੇ ਜਿਹੜੇ ਦਾਵਾਂ ਵਜੇ ਮਾਰਦੇ ਆ, ਜ਼ਮੀਰ ਕੀ ਹੁੰਦੀ? ਜ਼ਮੀਰ ਆ ਗੁਰੂ ਸਿਧਾਂਤ ਤੇ ਖੜੇ ਹੋਣਾ। ਉਧਰ ਜ਼ਮੀਰ ਦੇ ਮੁੱਦੇ ਤੇ ਅਕਾਲੀ ਆਗੂ ਦਲਜੀਤ ਸਿੰਘ ਚੀਮਾ ਨੇ ਵੀ ਬੀਬੀ ਜਗੀਰ ਕੌਰ ਨੂੰ ਘੇਰਿਆ ਤੇ ਕਿਹਾ ਕਿ ਚੋਣਾਂ ਦੇ ਵਿੱਚ ਕਮੇਟੀ ਮੈਂਬਰਾਂ ਨੇ ਤਾਂ ਜਾਗਦੀ ਜ਼ਮੀਰ ਹੋਣ ਦਾ ਹੀ ਸਬੂਤ ਦਿੱਤਾ। ਇਸ ਗੱਲ ਤੇ ਅਫਸੋਸ ਹੈ ਕਿ ਉਹਨਾਂ ਨੇ ਮੈਂਬਰ ਸਾਹਿਬਾਨਾਂ ਦੇ ਬਾਰੇ ਚ ਜੋ ਕੁਛ ਅੱਜ ਕਿਹਾ ਕਿ ਮੈਂਬਰਾਂ ਦੀ ਜ਼ਮੀਰ ਮਰ ਚੁੱਕੀ ਹੈ। ਬੀਬੀ ਜੀ, ਇਸੇ ਭੁਲੇਖੇ ਚ ਸ਼ਾਇਦ ਤੁਸੀਂ ਤੁਰੇ ਸੀ ਤੇ ਇਲੈਕਸ਼ਨ ਦੀ ਤੁਹਾਡੀ ਸਟ੍ਰੈਟਜੀ ਗਲਤ ਹੋ ਗਈ। ਤੁਸੀਂ ਇਹੀ ਘਰ ਬੈਠਿਆ ਸੋਚ ਰਿਹਾ ਸੀ ਕਿ ਮੈਂਬਰਾਂ ਦੀ ਜ਼ਮੀਰ ਮਰੀ ਹੋਈ ਹੈ, ਇਸ ਕਰਕੇ ਲਾਲਚ ਦੇ ਕੇ ਤੋੜ ਲਵਾਂਗੇ, ਡਰਾ ਕੇ ਤੋੜ ਲਵਾਂਗੇ, ਸੈਂਟਰ ਤੋਂ ਕੁਹਾ ਕੇ ਉਹਨਾਂ ਦਾ ਹਿਰਦਾ ਚੇਂਜ ਕਰ ਲਵਾਂਗੇ। ਪਰ ਮੈਂਬਰਾਂ ਨੇ ਅੱਜ ਸਾਬਤ ਕੀਤਾ ਵੀ ਸਾਡੀ ਜ਼ਮੀਰ ਜਾਗਦੀ ਹੈ। ਭਾਵੇਂ ਹੁਣ ਗੱਲ ਜ਼ਮੀਰ ਦੀ ਹੋਵੇ ਜਾਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾਣ, ਪਰ SGPC ਮੈਂਬਰਾਂ ਨੇ ਆਪਣਾ ਫਤਵਾ ਹਰਜਿੰਦਰ ਸਿੰਘ ਧਾਮੀ ਦੇ ਹੱਕ ਦੇ ਵਿੱਚ ਸੁਣਾਇਆ ਤੇ ਪ੍ਰਧਾਨ ਅਹੁਦੇ ਤੇ ਕਾਬਜ਼ ਕਰ ਦਿੱਤਾ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਤੇ ਅਮਿਤ ਸ਼ਰਮਾ, ਨਿਊਜ਼18 ਪੰਜਾਬ। ਹੁਣ ਗੱਲ ਹੋਵੇਗੀ ਲਾਰੈਂਸ ਇੰਟਰਵਿਊ ਵਾਲੇ ਮਾਮਲੇ ਦੀ, ਜਿਸ ਤੇ ਹਾਈ ਕੋਰਟ ਨੇ ਸਖਤੀ ਵਿਖਾਈ ਹੈ। ਜਿੱਥੇ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਮੁੜ SIT ਦਾ ਗਠਨ ਕੀਤਾ, ਉੱਥੇ DGP ਪੰਜਾਬ ਨੂੰ ਹਲਫਨਾਮਾ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ। ਕੋਰਟ ਨੇ ਸਖਤ ਟਿੱਪਣੀ ਕੀਤੀ ਹੈ ਕਿ DGP ਨੇ ਕਿਸ ਆਧਾਰ ਤੇ ਕਿਹਾ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਬੇਸ਼ੱਕ ਲਾਰੈਂਸ ਇੰਟਰਵਿਊ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦਾ ਐਕਸ਼ਨ ਨਜ਼ਰ ਆਇਆ, 7 ਪੁਲਿਸ ਕਰਮੀਆਂ ਨੂੰ ਸਸਪੈਂਡ ਕੀਤਾ ਗਿਆ, ਪਰ ਇਸ ਦੇ ਵਿਚਾਲੇ ਹਾਈ ਕੋਰਟ ਸਖਤ ਨਜ਼ਰ ਆ ਰਿਹਾ। ਇਸ ਪੂਰੇ ਮਾਮਲੇ ਦੇ ਵਿੱਚ ਕਈ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ। ਹਾਈ ਕੋਰਟ ਨੇ DGP ਪੰਜਾਬ ਨੂੰ ਹਲਫਨਾਮਾ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ ਤੇ ਸਵਾਲ ਕੀਤਾ ਕਿ DGP ਨੇ ਕਿਸ ਆਧਾਰ ਤੇ ਕਿਹਾ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। DGP ਇਹ ਵੀ ਦੱਸਣ ਕਿ ਉਸ ਦੌਰਾਨ ਲਾਰੈਂਸ ਨੂੰ ਵਾਰ-ਵਾਰ ਪੰਜਾਬ ਕਿਉਂ ਲਿਆਂਦਾ ਗਿਆ। ਸਾਫ਼ ਹੋਇਆ ਕਿ ਪੁਲਿਸ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇੰਟਰਵਿਊ ਹੋਈ। DSP ਤੇ ਕਾਂਸਟੇਬਲ ਦੇ ਖਿਲਾਫ਼ ਕਾਰਵਾਈ ਹੋਈ, ਪਰ SSP ਖਿਲਾਫ਼ ਕੀ ਕੀਤਾ? SIT ਨੇ ਇਹ ਤਾਂ ਪਤਾ ਲਗਾਇਆ ਕਿ ਇੰਟਰਵਿਊ ਕਿੱਥੇ ਹੋਈ, ਪਰ ਸਵਾਲ ਕਾਇਮ ਹੈ ਕਿ ਇੰਟਰਵਿਊ ਦਾ ਮਕਸਦ ਕੀ ਸੀ। ਹਾਈ ਕੋਰਟ ਨੇ ਪ੍ਰਬੋਧ ਕੁਮਾਰ ਨੂੰ ਕਿਹਾ ਕਿ ਤੁਹਾਨੂੰ ਇੱਕ ਹੋਰ ਚਾਂਸ ਦਿੰਦੇ ਹਾਂ, ਤੁਹਾਨੂੰ ਇਸ ਦੀ ਜਾਂਚ ਸੌਂਪੀ ਜਾ ਰਹੀ ਹੈ, ਤੇ ਹਾਈ ਕੋਰਟ ਨੇ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਮੁੜ SIT ਦਾ ਗਠਨ ਕਰ ਦਿੱਤਾ। ADGP ਨਾਗੇਸ਼ਵਰ ਰਾਵ ਅਤੇ ADGP STF ਨਲਬ ਕਿਸ਼ੋਰ SIT ਦੇ ਵਿੱਚ ਸ਼ਾਮਲ ਕੀਤੇ ਗਏ ਨੇ।
हाई कोर्ट ने SIT ਨੂੰ ਆਦੇਸ਼ ਦਿੱਤੇ ਨੇ ਕਿ ਅਪਰਾਧਿਕ ਸਾਜ਼ਿਸ਼ ਅਤੇ ਕਰਪਸ਼ਨ ਦੇ ਲਿਹਾਜ ਦੇ ਨਾਲ ਜਾਂਚ ਕਰੋ। ਪੰਜਾਬ ਸਰਕਾਰ ਤੋਂ ਸਵਾਲ ਕੀਤਾ ਕਿ ਤੁਸੀਂ SI ਕਨਸਟੇਬਲ ਲੈਵਲ ਦੇ ਅਧਿਕਾਰੀਆਂ ਨੂੰ ਸਸਪੈਂਡ ਕਰਕੇ ਬਚਾਵ ਨਹੀਂ ਕਰ ਸਕਦੇ, SSP ਮੁਹਾਲੀ ਜਾਂ ਬਾਕੀ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ। ਪੰਜਾਬ ਦੇ ਵੱਲੋਂ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਪੇਸ਼ ਹੋਏ, ਉਹਨਾਂ ਨੇ ਕਿਹਾ SIT ਨੇ ਜਿਹੜੇ ਜਿਹੜੇ ਅਫਸਰਾਂ ਦਾ ਜ਼ਿਕਰ ਕੀਤਾ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ, ਸਸਪੈਂਸ਼ਨ ਕਰਤੀ ਹੈ। ਜ਼ਿਕਰਯੋਗ ਹੈ ਕਿ SIT ਦੀ ਜਾਂਚ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਸੀ। 3-4 ਸਤੰਬਰ 2022 ਦੀ ਦਰਮਿਆਨੀ ਰਾਤ ਨੂੰ ਇਹ ਇੰਟਰਵਿਊ ਹੋਇਆ ਸੀ। CIA ਖਰੜ ਦੇ ਵਿੱਚ ਇੰਟਰਵਿਊ ਕੀਤਾ ਗਿਆ ਤੇ April 2023 ਦੇ ਵਿੱਚ ਟੈਲੀਕਾਸਟ ਹੋਇਆ ਤੇ ਇੰਟਰਵਿਊ ਦੇ ਦੌਰਾਨ ਲਾਰੈਂਸ ਬਿਸ਼ਨੋਈ CIA ਸਟਾਫ ਖਰੜ ਦੀ ਕਸਟਡੀ ਵਿੱਚ ਸੀ। ਹੁਣ ਇਸੇ ਕੇਸ ਦੇ ਵਿੱਚ ਹਾਈਕੋਰਟ ਨੇ ਮੁੜ SIT ਦਾ ਗਠਨ ਕੀਤਾ ਤੇ 6 ਹਫ਼ਤਿਆਂ ਦੇ ਵਿੱਚ ਜਾਂਚ ਮੁਕੰਮਲ ਕਰਨ ਦੇ ਆਦੇਸ਼ ਦਿੱਤੇ ਨੇ। ਹਾਈਕੋਰਟ ਨੇ ਸਾਫ਼ ਕਿਹਾ ਪੰਜਾਬ ਸਰਕਾਰ ਨੂੰ ਕਿ ਇਸ ਜਾਂਚ ਵਿੱਚ ਜੇ ਸਾਨੂੰ ਕੋਈ ਵੀ ਕੁਤਾਹੀ ਲੱਗੀ ਤਾਂ ਅਸੀਂ ਇਹ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਵੀ ਮਾਰਕ ਕਰ ਸਕਦੇ ਹਾਂ। ਔਰ ਨਾਲੇ ਹਾਈਕੋਰਟ ਨੇ SIT ਨੂੰ ਵੀ ਕਹਿਤਾ ਕਿ ਇਹ ਇੰਟਰਵਿਊ ਕਰਵਾਉਣ ਦਾ ਮਕਸਦ ਕੀ ਸੀ, ਆਖਿਰ ਇੰਟਰਵਿਊ ਕਿਸਕੇ ਕਹਿਣ ਤੇ ਕਰਵਾਇਆ ਗਿਆ, ਇਹਦੇ ਵਿੱਚ ਵੀ ਅਪਰਾਧਿਕ ਸਾਜ਼ਿਸ਼ ਤੇ ਕਰਪਸ਼ਨ ਦੇ ਐਂਗਲ ਤੋਂ ਵੀ ਜਾਂਚ ਕੀਤੀ ਜਾਵੇ ਔਰ 6 ਹਫ਼ਤੇ ਦੇ ਅੰਦਰ SIT ਨੂੰ ਰਿਪੋਰਟ ਜਿਹੜੀ ਹੈਗੀ ਹੈ ਉਹ ਸਬਮਿਟ ਕਰਨ ਵਾਸਤੇ ਕਹਿਤਾ। ਵੀਡੀਓ ਜਨਰਲੀ ਸੰਦੀਪ ਦੇ ਨਾਲ ਉਮੇਸ਼ ਸ਼ਰਮਾ, News 18 ਚੰਡੀਗੜ੍ਹ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਝੋਨੇ ਦੀ ਖਰੀਦ ਵਾਲੇ ਮਸਲੇ ਦੀ। ਇਸੇ ਮੁੱਦੇ ਤੇ ਆਮ ਆਦਮੀ ਪਾਰਟੀ ਦਾ ਵਫਦ ਗਵਰਨਰ ਨੂੰ ਮਿਲਿਆ। ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਗਵਰਨਰ ਦੇ ਕੋਲ ਖਰੀਦ ਤੇ ਲਿਫਟਿੰਗ ਦਾ ਮੁੱਦਾ ਚੁੱਕਿਆ ਗਿਆ। ਪੰਜਾਬ ਦੇ ਨਾਲ ਮਾੜਾ ਸਲੂਕ ਕਰ ਰਹੀ ਹੈ ਕੇਂਦਰ ਸਰਕਾਰ। ਇਸ ਦੌਰਾਨ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਕੇਂਦਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਗਿਆ ਕਿ ਪੰਜਾਬ ਦੇ ਨਾਲ ਕੇਂਦਰ ਦੇ ਵੱਲੋਂ ਮਾੜਾ ਸਲੂਕ ਕੀਤਾ ਜਾ ਰਿਹਾ। ਲਿਫਟਿੰਗ ਦੇ ਕੰਮ ਦੇ ਵਿੱਚ ਗਵਰਨਰ ਤੇਜ਼ੀ ਲਿਆਉਣ, ਇਹ ਮੰਗ ਰੱਖੀ ਗਈ ਹੈ। ਗਵਰਨਰ ਨੂੰ ਕੇਂਦਰ ਦੇ ਨਾਲ ਰਾਬਤਾ ਕਰਨ ਦੀ ਵੀ ਆਮ ਆਦਮੀ ਪਾਰਟੀ ਨੇ ਅਪੀਲ ਕੀਤੀ। ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਆਪਦਾ ਢਿੱਲ ਦਾ ਜ਼ੋਰ ਲਾ ਰਿਹਾ। ਅਸੀਂ ਪੂਰਾ ਜ਼ੋਰ ਲਾ ਰਹੇ ਹਾਂ ਕਿ ਅਸੀਂ ਪੰਜਾਬ ਦੇ ਕਿਸਾਨ ਨੂੰ ਬਚਾ ਕੇ ਰੱਖੀਏ, ਪੰਜਾਬ ਦੀ ਐਗਰੀਕਲਚਰ ਇੰਡਸਟਰੀ ਨੂੰ ਬਚਾ ਕੇ ਰੱਖੀਏ, ਪੰਜਾਬ ਦੇ ਲੋਕਾਂ ਨੂੰ ਬਚਾ ਕੇ ਰੱਖੀਏ। ਪਰ ਲੇਕਿਨ ਕੇਂਦਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਨਾਲ ਇੱਕ ਮਾੜਾ ਸਲੂਕ ਕਰ ਰਹੀ ਆ, ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਬਾਕੀ। ਅੱਜ ਇਸ ਗੱਲ ਨੂੰ ਲੈ ਕੇ ਅਸੀਂ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਵਾਂਗੇ ਕਿ ਜਲਦੀ ਤੋਂ ਜਲਦੀ ਜਿਹੜੀ ਚਾਵਲ ਦੀ ਲਿਫਟਿੰਗ ਆ, ਜਿਹੜਾ ਚਾਵਲ ਸ਼ੈਲਰਾਂ ਦੇ ਅੰਦਰ ਪਿਆ ਗਾ ਉਹਦੀ ਤੁਰੰਤ ਜਿਹੜੀ ਲਿਫਟਿੰਗ ਆ ਹੋਰ ਤੇਜ਼ ਕੀਤੀ ਜਾਵੇ। ਆਮ ਆਦਮੀ ਪਾਰਟੀ ਦੇ ਵਫਦ ਨੇ ਗਵਰਨਰ ਦੇ ਨਾਲ ਮੁਲਾਕਾਤ ਕਰਕੇ ਲਿਫਟਿੰਗ ਦਾ ਮੁੱਦਾ ਚੁੱਕਿਆ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਪਲਟਵਾਰ ਵੀ ਕੀਤਾ। ਬਿੱਟੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਅੰਦਰ ਟਸਲ ਚੱਲ ਰਹੀ ਹੈ। ਸਿੱਧੇ ਤੌਰ ਤੇ ਰਵਨੀਤ ਬਿੱਟੂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਮੁੱਖ ਮੰਤਰੀ ਜਾਂ ਇਹਨਾਂ ਦੇ ਮੰਤਰੀ ਇਹ ਸਾਰੇ ਇੱਕ ਦੂਜੇ ਨਾਲ ਵਾਕੀ ਹੋ ਚੁੱਕੇ ਨੇ। ਅੱਜ ਹੁਣ ਗਵਰਨਰ ਸਾਹਿਬ ਤੋਂ ਮਿਲਣ ਤੋਂ ਬਾਅਦ ਪ੍ਰੈਸ ਕਾਨਫਰੰਸ ਇਹ ਚੀਮਾ ਸਾਹਿਬ ਕਹਿ ਰਹੇ ਆ ਵੀ ਪੂਰੇ ਜੀ ਇਹ ਬਦਲਾ ਲਿਆ ਜਾ ਰਿਹਾ। ਅਸੀਂ ਕਿਸਾਨ ਐਜੂਟੇਸ਼ਨ ਵੇਲੇ ਮਦਦ ਕੀਤੀ ਸਾਰੇ ਕਿਸਾਨਾਂ ਦੀ, ਅੱਜ ਉਹ ਤੁਸੀਂ ਕੀ ਮਦਦ ਕੀਤੀ? ਕਿਸਾਨ ਲੀਡਰ, ਕਿਸਾਨ ਆਪ ਤੁਸੀਂ ਤੁਹਾਡੀ ਮਦਦ ਦੇ ਮਹਤਾਜ ਨੇ, ਅੱਜ ਤੁਸੀਂ ਕੀ ਅਸਾਮ ਜਿਤਾਉਣਾ ਚਾਹ ਰਹੇ ਹੋ? ਨਾਲੇ ਸਰਾਸਰ ਚੀਮਾ ਸਾਹਿਬ ਤੁਸੀਂ ਮੁੱਖ ਮੰਤਰੀ ਬਣਨ ਦੇ ਚੱਕਰ ਜ਼ਿਆਦਾ ਕੇਜਰੀਵਾਲ ਸਾਹਿਬ ਦੇ ਮੂਹਰੇ ਇਹ ਝੂਠ ਤੰਤਰ ਜਿਹੜਾ ਫੈਲਾ ਰਹੇ ਹੋ। ਪਹਿਲਾਂ ਆਪਣੇ ਮੁੱਖ ਮੰਤਰੀ ਦੀ ਲਾਈਨ ਦੇਖੋ, ਆਪਣੇ ਫੂਡ ਮਿਨਿਸਟਰ ਦੀ ਲਾਈਨ ਦੇਖੋ, ਆਪਣੀ ਸਰਕਾਰ ਦੀ ਲਾਈਨ ਦੇਖੋ। ਉਹ ਤਾਂ ਕਹਿ ਰਹੇ ਸਾਨੂੰ ਕੋਈ ਸਮੱਸਿਆ ਹੀ ਨਹੀਂ ਗੀ। ਤੁਸੀਂ ਅੱਜ 3 ਮੰਤਰੀ ਖੜੇ ਕਹਿ ਰਹੇ ਹੋ ਵੀ ਲਿਫਟਿੰਗ ਦੀ ਸਮੱਸਿਆ ਜੀ, ਸ਼ੈਲਰਾਂ ਵਾਲਿਆਂ ਦੀ ਸਮੱਸਿਆ, ਕੋਈ ਸਮੱਸਿਆ ਦੱਸੋ ਕਿੱਥੇ ਮੁੱਖ ਮੰਤਰੀ ਸਾਹਿਬ ਨੇ ਕਹੀ ਆ? ਇਸ ਕਰਕੇ ਤੁਹਾਡੇ ਆਪਸ ਵਿੱਚ ਵੱਡੇ ਕਨਫਲਿਕਟ ਪੈਦਾ ਹੋ ਗਏ, ਲੜਾਈ ਪੈਦਾ ਹੋ ਗਈ ਲੀਡਰਸ਼ਿਪ ਚੇਂਜ ਹੋਣ ਦੀ। ਹੁਣ ਖਬਰ ਪਟਿਆਲਾ ਤੋਂ, ਜਿੱਥੇ BJP ਲੀਡਰ ਪਰਨੀਤ ਕੌਰ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਜਦੋਂ ਪਰਨੀਤ ਕੌਰ ਦਾਣਾ ਮੰਡੀ ਦੇ ਵਿੱਚ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਤਾਂ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਪੁਲਿਸ ਨੇ ਕਾਫੀ ਮੁਸ਼ਕਲ ਦੇ ਨਾਲ ਸਥਿਤੀ ਨੂੰ ਕੰਟਰੋਲ ਕੀਤਾ। ਇਹ ਤਸਵੀਰਾਂ ਨੇ ਪਟਿਆਲਾ ਦੀ ਦਾਣਾ ਮੰਡੀ ਦੀਆਂ, ਜਿੱਥੇ BJP ਲੀਡਰ ਤੇ ਸਾਬਕਾ MP ਪਰਨੀਤ ਕੌਰ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਜਿਵੇਂ ਹੀ ਪਰਨੀਤ ਕੌਰ ਮੰਡੀ ਦੇ ਵਿੱਚ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਤਾਂ ਕਿਸਾਨੀ ਝੰਡੇ ਲੈ ਕੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਪਹੁੰਚ ਗਏ ਤੇ ਪਰਨੀਤ ਕੌਰ ਦਾ ਵਿਰੋਧ ਕਰਦੇ ਹੋਏ
जबरदस्त नारेबाजी की गई। तो फिर जदों पुलिस ने मोर्चा संभालिया तो पुलिस के नाल भी किसानों की धक्का मुक्की हुई। तो पुलिस ने काफ़ी मुश्किल के नाल स्थिति नूं कंट्रोल किया। ते महाराणी प्रनीत कौर जदों तो असीं उन्हां दे बार अगे बैठे हाँ अज तक वो साढ़े को गल पुछण तक नहीं आए भी साढ़े दरवाजे अगे तुसीं इन्ने दिन दे क्यों बैठे हो। तो जदों सानूं पता लगे कि वो मंडियां च आ गए ने तो असीं सोचा भी यही सवाल असीं उत्थे मंडी च जाके करांगे, पर सानूं मंडी दे विच क्योंकि असीं मैनूं लगदा कि इस परिवार नूं जां बीजेपी पार्टी नूं जिवें वो स्टेजां ते भी बोलदे ने भी असीं जिहड़े किसान आ पंजाब दे ਉਹ ਸ਼ਾਇਦ ਉਹਨਾਂ ਨੂੰ ਪਾਕਿਸਤਾਨੀ ਹੋ ਲੱਗਦੇ ਆ ਤੇ ਇਹੀ ਸਾਬਤ ਉਹ ਅੱਜ ਵੀ ਕਰਗੇ ਨੇ। ਤਾਂ ਕਿਸਾਨਾਂ ਦੇ ਵਿਰੋਧ ਦੇ ਬਾਅਦ ਪ੍ਰਨੀਤ ਕੌਰ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਹੱਕ ਹੈ ਮੁਰਦਾਬਾਦ ਕਰਨਾ, ਪਰ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਲੜਦੇ ਰਹਿਣਗੇ। ਉੱਥੇ ਪ੍ਰਨੀਤ ਕੌਰ ਨੇ ਪੰਜਾਬ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ। ਸਪਟੰਬਰ ਦੇ ਅਖੀਰਲੇ ਮਹੀਨੇ 'ਚ 4400 ਕਰੋੜ ਰੁਪਇਆ ਇਹਨਾਂ ਨੇ ਦਿੱਤਾ, ਉਹਦੇ ਵਿੱਚੋਂ ਇਹਨਾਂ ਨੂੰ ਬਾਰਦਾਨਾ, ਇਹਨਾਂ ਨੂੰ ਮੰਡੀਆਂ ਦਾ ਹੋਰ ਲਿਫਟਿੰਗ ਦਾ, ਇਹਨਾਂ ਨੂੰ ਇਹਨਾਂ ਨੇ ਇੱਥੇ ਤੱਕ ਕਿ ਪਾਣੀ ਤੱਕ ਨਹੀਂ ਰੱਖਿਆ ਮੰਡੀਆਂ 'ਚ, ਔਰ ਰੋਲਿਆ ਬੰਦਿਆਂ ਨੂੰ 7-8 ਦਿਨ, ਨਾ ਕਿਤੇ ਬਾਥਰੂਮ ਜਾ ਸਕਦੇ, ਨਾ ਪਾਣੀ ਪੀ ਸਕਦੇ, ਨਾ ਕੁਛ। ਪਹਿਲੀਆਂ ਸਰਕਾਰਾਂ 'ਚ ਪਹਿਲੀ ਵਾਰੀ ਹੋਇਆ ਕਿ ਇਸ ਤਰ੍ਹਾਂ। ਜ਼ਿਕਰਯੋਗ ਹੈ ਕਿ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਨੀਤ ਕੌਰ ਪਟਿਆਲਾ ਤੋਂ ਬੀਜੇਪੀ ਦੇ ਉਮੀਦਵਾਰ ਸਨ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ ਅਤੇ ਚੋਣ ਪ੍ਰਚਾਰ ਦੇ ਦੌਰਾਨ ਵੀ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਅਤੇ ਹੁਣ ਝੋਨੇ ਦੀ ਖਰੀਦ ਦੇ ਮਸਲੇ 'ਤੇ ਮੁੜ ਕਿਸਾਨਾਂ ਦੇ ਨਿਸ਼ਾਨੇ 'ਤੇ ਆਏ ਨੇ। ਪਟਿਆਲਾ ਤੋਂ ਮਨੋਜ ਸ਼ਰਮਾ, ਨਿਊਜ਼18 ਪੰਜਾਬ। ਰੋਕਾਂਗੇ ਅਗਲੀ ਵੱਡੀ ਖਬਰ ਦਾ। ਦਿੱਲੀ ਦੇ ਵਿੱਚ ਭਾਜਪਾ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਕਪੂਰਥਲਾ ਹਾਊਸ ਦੇ ਬਾਹਰ ਦਿੱਲੀ ਬੀਜੇਪੀ ਨੇ ਪ੍ਰਦਰਸ਼ਨ ਕੀਤਾ, ਵਾਤਾਵਰਣ ਦੇ ਮੁੱਦੇ 'ਤੇ ਆਪ ਦੇ ਖਿਲਾਫ਼ ਪ੍ਰਦਰਸ਼ਨ ਕੀਤਾ ਗਿਆ। ਕਪੂਰਥਲਾ ਹਾਊਸ ਦੇ ਵਿੱਚ ਮੌਜੂਦ ਨੇ ਪੰਜਾਬ ਦੇ ਮੁੱਖ ਮੰਤਰੀ ਮਾਨ। ਪਰਾਲੀ ਦਾ ਧੂੰਆਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਕਾਰਨ ਹੈ, ਬੀਜੇਪੀ ਦੇ ਵੱਲੋਂ ਇਹ ਵੱਡੇ ਇਲਜ਼ਾਮ ਲਗਾਏ ਗਏ। ਇਹ ਤਿੱਖਾ ਨਿਸ਼ਾਨਾ ਸਾਧਿਆ ਗਿਆ ਤਾਂ ਤੁਹਾਨੂੰ ਦਿੱਲੀ ਦੀਆਂ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਬੀਜੇਪੀ ਦੇ ਆਗੂ ਵਰਕਰ ਸੜਕਾਂ 'ਤੇ ਉਤਰੇ। ਕਪੂਰਥਲਾ ਹਾਊਸ ਦੇ ਬਾਹਰ ਦਿੱਲੀ ਬੀਜੇਪੀ ਨੇ ਪ੍ਰਦਰਸ਼ਨ ਕੀਤਾ, ਵਾਤਾਵਰਣ ਦੇ ਮੁੱਦੇ 'ਤੇ ਆਪ ਦੇ ਖਿਲਾਫ਼ ਰੋਸ ਮੁਜ਼ਾਹਰਾ ਕੀਤਾ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਪਰਾਲੀ ਦਾ ਧੂੰਆਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਕਾਰਨ ਹੈ। प्रदूषण को लेकर पंजाब की सरकार या दिल्ली की आम आदमी पार्टी की सरकार गंभीर होती तो वो इस ज्ञापन को रिसीव करते। हमने इसमें लिखा है कि हम सिर्फ दिल्ली का दर्द बता रहे हैं कि पंजाब में किस तरह से पराली की घटनाएं, हमने हरियाणा और उत्तर प्रदेश का भी उदाहरण दिया कि कैसे उन्होंने पराली की घटनाओं को कम किया है। तो जब वो दोनों राज्य कम कर सकते हैं तो पंजाब भी कर सकता है, लेकिन पंजाब के मुख्यमंत्री ने शायद वो उनको वायु प्रदूषण की समस्या नहीं लगती गंभीर, उनकी अपनी कुछ व्यक्तिगत मजबूरियां नहीं होंगी या उनके सुप्रीमो ने कहा होगा, लेकिन बेहतर होता सभी सांसद यहाँ मौजूद थे वो मिलते बात करते तो शायद कोई हम दिल्ली का दर्द कम कर पाते। छठ से पहले स्थिति दयनीय है सर, दिल्ली में हालत है दयनीय है, और आप देख लें कि यमुना की स्थिति क्या है। यमुना नदी नहीं रह गई, यमुना को इन्होंने अपने भ्रष्टाचार के कारण गंदा नाला बना दिया। दिल्ली में वायु प्रदूषण एक बहुत ही गहन समस्या है। आम आदमी पार्टी ने बहुत बड़े बड़े वादे करे थे, चुनाव जब आए थे पंजाब में तब आपको याद होगा माननीय केजरीवाल जी ने कहा था कि यदि आम आदमी पार्टी की सरकार बन जाती है पंजाब में तो वो पराली की समस्या का निदान करेंगे। पराली एक बहुत ही मेजर कॉन्ट्रीब्यूटर है दिल्ली के वायु प्रदूषण में, लेकिन समस्या का निदान तो छोड़िए, वो तो संवाद के लिए भी तैयार नहीं है। माननीय मुख्यमंत्री भगवत मान जी हमसे मिलने के लिए तैयार नहीं है। ये देखें आंकड़े, 26 अक्टूबर केवल एक दिन का डेटा अगर आपको दिखाऊं, 360 इंसिडेंट्स हुए हैं पराली बर्निंग के, जिसमें से 360 में वो हुए हैं पंजाब में। तो मैं पूछना चाहती हूँ कि दिल्ली कब तक टूटे हुए वादों का दंश सहती रहेगी, और क्या जब आम आदमी पार्टी की ही सरकार पंजाब में भी और दिल्ली में है तो ये आपस में एक ज्वाइंट एक्शन प्लान क्यों नहीं बनाते, समन्वय क्यों नहीं बिठाते। ਰੋਕਾਂਗੇ ਅਗਲੀ ਖਬਰ ਦਾ। ਰਾਜਾ ਵੜਿੰਗ ਨੇ ਜਥੇਦਾਰ ਸਾਹਿਬ ਤੋਂ ਮਾਫ਼ੀ ਮੰਗੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਲਿਖਤੀ ਤੌਰ 'ਤੇ ਮਾਫ਼ੀ ਮੰਗੀ ਗਈ ਹੈ। ਰਾਜਾ ਵੜਿੰਗ ਦਾ ਕਹਿਣਾ ਕਿ ਮੇਰੇ ਵੱਲੋਂ ਕੀਤੀ ਟਿੱਪਣੀ ਕਿਸੇ ਸਿਆਸੀ ਪਾਰਟੀ ਲਈ ਸੀ, ਆਪ ਜੀ ਦਾ ਹੁਕਮ ਸਿਰ ਮੱਥਿਆ। ਰਾਜਾ ਵੜਿੰਗ ਨੇ ਆਪਣੀ ਚਿੱਠੀ ਦੇ ਵਿੱਚ ਲਿਖਿਆ ਕਿ ਆਪ ਜੀ ਜਿਸ ਸਥਾਨ ਉੱਤੇ ਵਿਰਾਜਮਾਨ ਹੋ, ਮੈਂ ਉਸ ਬਾਰੇ ਕਦੇ ਵੀ ਕੋਈ ਇਤਰਾਜ਼ਯੋਗ ਟਿੱਪਣੀ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਮੈਂ ਸਿੱਖ ਮਰਿਆਦਾ ਦੇ ਵਿੱਚ ਰਹਿਣ ਵਾਲਾ ਸਿੱਖ ਹਾਂ ਅਤੇ ਮੇਰੇ ਵੱਲੋਂ ਪਿਛਲੇ ਦਿਨੀ ਕੀਤੀਆਂ ਗਈਆਂ ਟਿੱਪਣੀਆਂ ਕਿਸੇ ਹੋਰ ਸਿਆਸੀ ਪਾਰਟੀ ਸੰਬੰਧੀ ਸਨ। ਫਿਰ ਵੀ ਜੇਕਰ ਅਣਜਾਣੇ ਦੇ ਵਿੱਚ ਮੈਥੋਂ ਜੋ ਇਸ ਮਹਾਨ ਸੰਸਥਾ ਦੀ ਸ਼ਾਨ ਅਤੇ ਅਜ਼ਮਤ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਖਿਮਾ ਦਾ ਯਾਚਕ ਹਾਂ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਸਾਹਮਣੇ ਸਿਰ ਝੁਕਾਉਂਦਾ ਹੋਇਆ
जथेदार साहब जी पासों माफ़ी का तरबगार हाँ। मैं समझदा हाँ कि मनुख भुलनहार है और गुरु बख्शंद है, इसलिए मेरी बेनती है कि भुलते बच्चे कोई मेरी उपरोक्त उपनामी को बख्श दिता जाए। आप जी का हुक्म हमेशा सिरमत। पार्टी नाल संबंध रखते हैं, सब तो पहले असं समर्पित हाँ धन धन श्री गुरु ग्रंथ साहब जी महाराज को, समर्पित हाँ श्री अकाल तख्त साहब। साडा हर एक का फर्ज बनता है कि इन्हों संस्थावां गुरु साहब को सीस चुकाउण दा। यह विरसा सिंह बटवा की अपनी सोच हो चुकी है। अमरिंदर सिंह राजा वड़िंगी ने कहा कि जदों ये मेरे को लफ्ज़ निकले ने और मेरे मन में बहुत अफसोस होया, मैं उस वेले ही उसकी माफ़ी भी मंगी सी, लेकिन अज भी लिखती तौर पर भी उन्होंने जोड़ा भेजा। इस करके हर एक बंदे की आपो अपनी सोच है, किसी विच निम्रता होंदी है, किसी विच हंकार होंदा है, पर लेकिन गुरु साहब सारा कुछ वेख रहे हैं कि हंकार का की फर्क होंदा है ते जिहड़ी निम्रता है उहदा की फर्क। अकाल तख्त साहब का असीं सन्मान करते हैं, लेकिन अकाल तख्त साहब ते जिहड़े फरमान जारी करते हैं लोग सुखबीर बादल के लोग ने। अकाल तख्त का सन्मान है, लेकिन अकाल तख्त ते जिहड़े लोग फरमान जारी करते हैं वो सुखबीर सिंह बादल है। वो उत्थे बैठ से ही जो मर्जी तय कर लेते हैं उन्होंने।